सतनाम धन वाहे गुरु साहेब जियो ज्यों बुलावो त्यों बोला स्वामी कुदरत कवण हमारी साध संग नानक जस गायो जो प्रभ की अत प्यारी सतनाम वाहे गुरु साहिब जियो जिह प्रसाद तू प्रगट संसार तिस प्रभ को मूल ना मनो बिसार जे प्रसाद तू प्रगट संसार तिस प्रभ को मूल ना मनो बिसार जे प्रसाद तेरा प्रताप रे मन मूड तू ता को जाप जे प्रसाद तेरे कारज पूरे तिसे जान मन सदा हजूरे जे प्रसाद तू पावें साच रे मन मेरे तू ता स्यों राच जे प्रसाद सब की गत होए नानक जाप जपै जप सोए जे प्रसाद सब की गत होए नानक जाप जपै जप सोए परम सत्कार युग चबर छतर तख्त दे मालक धन धन सतगुरु साहिब श्री गुरु ग्रंथ साहिब सच्चे पातशाह जी दी रहमत कृपा सदका अमृत वेले तो आप जी सतगुरु साहब के चरणों में हाजरियां भर रहे हो। आओ गुरमुखो सतगुरु धन गुरु गो अर्जन देव साहिब सच्चे पातशाह पवित्र बाणी जो श्री सुखमनी साहब जी की विचार आप जी सरवण करते आ रहे हो। से लड़ी नूं अगे आरंभ करन तों पहलां गुरु बख्शी फतेह नाल सांझ पाईए देहो आशीष प्यार नाल आखो वाहेगुरु जी का खालसा वाहेगुरु जी की फतेह। संसार अंदर प्रभता संसार अंदर दी शोभा हर एक मनुख नूं चंगी लगदी है। हर एक संसारिक मनुख चाहुंदा है कि कोई जिधरों दी मैं लंघा ते कोई मैनूं सलाम करे सजदा करे प्यार मुहब्बत नाल मैनूं बुलावे और ऐसी प्रभता ऐसी शोभा हर एक मनुख अपनी मेहनत करके पा लैंदा है। कई बार ऐसा समां भी आउंदा है बंदे ने बड़ी घालना घाल के मुशक्कत घाल के प्रभता हासिल की होवे ना ते जदों कदे फिर जदों लोकां विच विचरन दा समां आउंदा ते फिर गड्डियां दे शीशे भी काले करवा लैंदा भी कोई मैनूं वेख ना लवे। पहलां ते मेहनत की जा रही है भी लोकां विच फेमस होवां लोकां विच चंगा महान जापां पर जदों वो महान बन जाता लोगों में फिर वो अपने आप नूं लुका लुका के लंघदा है। फिर उन्हां जिन्हां लोगों ने महान बनाया हुंदा उन्हां नूं मिलना पसंद नहीं करता। उहदा कारण यह है कि किते ना किते उस बंदे नूं एक ये डर है कि कोई मैनूं कोई मार ना दे कुछ कह ना दे। दूजा कारण इसका यह है कि जां फिर उन्हां लोगों नूं वो मिलना पसंद नहीं कर लगा होना जां हुण उन्हां लोकां दे नाल ओह मिलवर्तन पसंद नहीं करदा ते जिन्हां दा प्रेम मुहब्बत ते प्यार होवे ना ओह कदे इस तरह नहीं करदे सगों आप गल मिलदे ने क्योंकि जिस बंदे ने मेहनत घालना घाल के अपनी मेहनत सदका ही कुछ अपने पैर जमाए होण संसार अंदर उहदा चंगा विहार होवे ना लोक उस नूं अपनियां पलकां ते रखदे हन। तो सतगुरु सच्चे पातशाह कहिंदे ने कि जिस वाहेगुरु ने कृपा करके मान लो तू धन दौलत कमाया है मेहनत की है चाहे वह वाहेगुरु के नाम वाला धन दौलत है वाहेगुरु के नाम वाला गुणा का धन ही जे कमा लिया है ना
ते संसार अंदर तेरी शोभा है, संसार तेनू वाह वाह आखदा जां तेनू चंगा कहिंदा आ, वाहिगुरु ने तेनू शोभा बख्श दिती है। ते कहिंदे तिस प्रभ को जिस प्रसाद तू प्रगट संसार, जिहदी कृपा दे नाल तू संसार अंदर प्रगट होया, जिहदी कृपा दे नाल संसार विच तू चंगा नामना कमाया है। एक बड़ा प्यारा बचन साझा करदिआं धन गुरु नानक साहिब सच्चे पातशाह दा बचन है कि महाराज सच्चे पातशाह जे मान लो मैनूं कोई इन्नी तो ताकत बख्श दवें, सिद्ध होवां सिद्ध लाई रिद्ध आखां आओ, जे रिद्धियां सिद्धियां मैं हासिल कर लवां, साधना करके तप साधना करां, सिद्ध होवां सिद्ध बन जावां सिद्ध लाई रिद्ध आखां आओ, गुप्त प्रगट होए बैसा लोक राखे भाओ, जदों जी करां प्रगट हो जावां, जदों जी करां लोकां विच अलोप हो जावां, मैं दिसां ही ना, कई बार लोकां दे सामने होवां लोक मैनूं डर लग पैण मेरे तो, इदां दा बन जावां, जदों जी करां गुप्त हो जाया करां, जदों जी करां प्रगट हो जाया करां। कहिंदे मालक जी जे इदां दी ताकत वी तूं मैनूं बख्श दवें तां मैं की करांगा। कहिंदे मत देख भूला विसरै तेरा चित न आवै ना, मालक जी फिर भी कहांगा मता किते ये सब कुछ वेख के तेनू भुल जावां, मैनू चाहवां कि मेरे चित च किते ये ना होवे भी तेरा ना ही भुल जाए। भाव कि जे एडी प्रभता मिल जाए, इन्ना नामना मिल जाए, सुल्तान होवां मेल लश्कर तख्त राखा पाऊं, हुक्म हासिल करी बैठा नानका सब वाओ, मत देख भूला विसरै तेरा चित न आवै ना, एडी तू ताकत बख्श दवें प्रभता दा योध योर ताकत मेरे कोल आ जाए। एक हुक्म करां जिन्हों मर्जी करां फाहे टंग दें, जिन्हों मर्जी जिंदगी दा दान बख्श दें, वाहेगुरु इन्नी मैनू तो ताकत बख्श दवे तां की होना चाहिए। कहिंदे फिर भी ये होना चाहिए मत देख भूला विसरै तेरा चेत न आवे ना, फिर भी वाहेगुरु तो मैनू भुले ना, हमेशा तेनू याद रखा। बहुतात ऐसी दुनिया में राजे होए ने, राजियां दे भी आपू अपने सलीके विहार होए ने, किसी नूं ये हुंदा सी बस राजा बन जावां ते लोकां उत्ते हुक्म चला के ते अपनी वाह वाह खटनी है, ते किसे नूं हुंदा आ भी राजा बन के दुनिया दा भला करना आ। रहीम ते करीम बख्श दो पठान ने पटना साहिब दे हाकम सीगे, ते लोकां दे नाल मखौल करदे सी, लोकां नाल जबरदस्ती करदे सी, धक्का करदे हुंदे सीगे। उन्हें जदों लंघना आ अपनी हाथी की सवारी ते, ते लोकां दे कोलों जबरदस्ती सलामा कराउंदे हुंदे सी, सड़क के दोनों किनारियां दे उत्ते उन्होंने लोकां नूं खलार देना, ये कहना भी जिन्ना चिर साडी सवारी हाथी वाली अखां तों दिसणों हट नहीं जांदी तुसीं सिर नहीं तां करने। इदा लोग डरे सी सहमे सी, ते जे उन्हां नूं कोई पता लग जाए भी आ बंदा सलाम करन सड़क दे किनारे नहीं आया ते उन्हूं छांटे मारे जाने, सजावां लाईयां जानियां, उन्हूं भुखा रखिया जाना भी अज दा दिन इहनूं रोटी नहीं देनी, अज दे दिन इहनूं पानी नहीं देना, इहनूं सलाम नहीं कीती। इदा वो लोग अपनी सलाम दे भुखे सीगे भी साडा लोकां विच हुण नामना बणिया। धन गुरु गोबिंद सिंह महाराज एक दिन उन्हां दा राह रोक लैंदे आ, छोटी उम्र विच सी गुरु गोबिंद सिंह सतगुरु जी, ते उन्हां दा राह रोक के कहिंदे ने भी अज तुहानू नहीं जाण देना, पुछदे तुसी है निदान बच्चे बालक किहड़े साडा जिहड़ा राह रोक दे जे, ते कहिण लगे ओह निदान बालक थले उतर के हाथी तो करीम रहीम बख्श कहिण लगे भी तुसी निदानी करदे पए तुहानू सजावां मिल सकदियां ने, तुसी सलाम क्यों नहीं करदे जे बाकी लोग करदे। सतगुरु पातशाह कहिंदे सलाम ते खुदा नूं कीती है, होर किसे नूं करनी नहीं है गा, ते जे जिहड़ियां सलामां तुसी करवा रहे जे ना, ये सलामां ना ते इन्हां लोकां नूं चंगियां लगदियां ना मैनूं चंगियां लगदियां ना खुदा नूं चंगियां लगदियां। ओह आख लगे किवें, कहिंदे इन्हां नूं किसे नूं पुछ के वेख लो भी तैनूं कोई दिलों सलाम करदा पिया, ये सारे दिलों तैनूं बदवावां दे रहे भी रब्बा इहो जिहा हाकम मार दे इहदी जान कढ दे छेती मार साडी खलासी, पुछ के वेख ला उहने पुछ के वेख्या सच करके कहिंदे जे, किसे ने जुत करके कहा हाँ असीं दिलों नहीं तैनूं सलाम कदी करदे, असीं तेरे डर तों
ਪਤਾ ਚੱਟੀ ਨਾਲ ਜਾਂ ਜਿਵੇਂ ਕਿਵੇਂ ਕਹਿ ਲਈਏ, ਖੌਫ ਵਿੱਚ ਰੱਖ, ਖੌਫ ਰੱਖ ਕੇ ਤੇਰੂ ਸਲਾਮ ਕਰਦੇ ਹਾਂ। ਇਹਨਾਂ ਨੂੰ ਮਹਿਸੂਸ ਹੋਇਆ ਵਾ ਕਿ ਅਸੀਂ ਫਿਰ ਹਕਾ ਦੇ ਹਾਕਮ ਜੇ ਸਾਡੇ ਕਰਕੇ ਲੋਕਾਂ 'ਚ ਸਹਿਮ ਇੰਨਾ ਬਣਿਆ ਰਿਹਾ ਅਤੇ ਦਿਲੋਂ ਕੋਈ ਸਲਾਮ ਨਹੀਂ ਕਰਦਾ, ਕਹਿੰਦੇ ਫਿਰ ਕੀ ਕਰੀਏ। ਦਸਮ ਪਾਤਸ਼ਾਹ ਕਹਿਣ ਲੱਗੇ ਸਲਾਮ ਕਰਾਉਣੀ ਆ, ਤੁਹਾਨੂੰ ਆਖਣ ਦੀ ਲੋੜ ਨਾ ਪਏ, ਕੰਮ ਇਹੋ ਜਿਹੇ ਕਰੋ ਤੁਹਾਨੂੰ ਸਲਾਮਾਂ ਆਪਣੇ ਆਪ ਹੋਣ। ਕਹਿੰਦੇ ਕੀ ਕਰੀਏ, ਕਹਿੰਦੇ ਵੀਰੇ ਇਹ ਕਰਨਾ ਵੀ ਇਹਨਾਂ ਨੂੰ ਕਦੇ ਜ਼ੋਰ ਪਾ ਕੇ ਨਹੀਂ ਕਹਿਣਾ ਸਾਨੂੰ ਸਲਾਮ ਕਰੋ, ਪਰ ਤੁਸੀਂ ਇਹਨਾਂ ਨਾਲ ਵਿਹਾਰ ਪਿਆਰ ਵਾਲਾ ਕਰਨ ਲੱਗ ਪਓ, ਇਹਨਾਂ ਨਾਲ ਧੱਕਾ ਨਾ ਕਰੋ। ਇਹ ਵੇਖੋ ਵੀ ਕਿਸ ਬੰਦੇ ਨੂੰ ਅੱਜ ਰੁਜ਼ਗਾਰ ਨਹੀਂ ਮਿਲਿਆ, ਕਿਹੜੇ ਬੰਦੇ ਨੂੰ ਦਿਹਾੜੀ ਨਹੀਂ ਮਿਲੀ, ਅਤੇ ਕਿਹੜੇ ਬੰਦੇ ਨੂੰ ਅੱਜ ਰੋਟੀ ਨਹੀਂ ਮਿਲੀ, ਅਤੇ ਕਿਹੜੇ ਬੰਦੇ ਦਾ ਪ੍ਰਬੰਧ ਘਰ ਦਾ ਨਹੀਂ ਹੋਇਆ। ਜੇ ਤੁਸੀਂ ਇੱਦਾਂ ਦਾ ਵੇਖਣਾ ਕੰਮ ਸ਼ੁਰੂ ਕਰ ਦਿਓਗੇ, ਤੁਹਾਨੂੰ ਸਲਾਮਾਂ ਕਰਾਉਣ ਦੀ ਲੋੜ ਨਹੀਂ ਪੈਣੀ, ਤੁਹਾਨੂੰ ਆਪਣੇ ਆਪ ਹੋਣਗੀਆਂ। ਗੁਰੂ ਸਾਹਿਬ ਮਹਾਰਾਜ ਦੀ ਗੱਲ ਮੰਨ ਕਰਕੇ ਦੋਵੇਂ ਹੈਰਾਨ ਤਾਂ ਹੋਏ ਨੇ, ਪਰ ਉਹਨਾਂ ਨੇ ਇਸ ਗੱਲ ਦੇ ਉੱਤੇ ਅਮਲ ਕੀਤਾ। ਕਿਸੇ ਨੂੰ ਅਗਲੇ ਦਿਨ ਉਹਨਾਂ ਸਲਾਮ ਕਰਨ ਨੂੰ ਨਾ ਕਿਹਾ, ਸਗੋਂ ਲੋਕਾਂ ਦਾ ਹਾਲ ਪੁੱਛਿਆ, ਪਿਆਰ ਨਾਲ ਇਤਫਾਕ ਮੁਹੱਬਤ ਵੰਡੀ। ਅਤੇ ਮੁੜ ਕੇ ਸਮਾਂ ਕੁਛ 10-15 ਦਿਨ ਦੇ ਗੁਜ਼ਰੇ ਆ, ਉਹ ਜਿਹੜੀ ਗਲੀ 'ਚੋਂ ਲੰਘਦੇ ਸੀ ਤੁਰ ਕੇ ਵੀ ਜਾਣ ਤਾਂ ਲੋਕ ਸਲਾਮਾਂ ਕਰਨ ਲੱਗ ਪਏ। ਗੁਰੂ ਸਾਹਿਬ ਮਹਾਰਾਜ ਦੇ ਚਰਨੀ ਪਏ, ਕਹਿੰਦੇ ਵਾਕਈ ਗੱਲ ਇੱਦਾਂ ਹੈ। ਅਸੀਂ ਤਾਂ ਸੋਚਿਆ ਜ਼ਬਰਦਸਤ ਰਾਜੇ ਬਣ ਜਾਈਏ, ਹਾਕਮ ਬਣ ਜਾਈਏ ਅਤੇ ਹਕੂਮਤ ਦਾ ਡਰ ਪਾ ਕੇ ਸਲਾਮਾਂ ਕਰਾ ਲਈਦੀਆਂ ਨੇ, ਪਰ ਇੱਦਾਂ ਦੇ ਸਲਾਮ ਬਦਦੁਆ ਵਾਲੀ ਹੈ। ਪਰ ਜਿਹੜੀ ਸਲਾਮ ਆਪ ਦਿਲੋਂ ਕਰੇ ਉਹ ਦੁਆ ਵਾਲੀ ਹੈ। ਮਾਲਕ ਸੱਚੇ ਪਾਤਸ਼ਾਹ ਕਹਿੰਦੇ ਜੇ ਬੰਦੇ ਤੈਨੂੰ ਵਾਹਿਗੁਰੂ ਨੇ ਐਡੀ ਤਾਕਤ ਬਖਸ਼ ਦਿੱਤੀ ਹੈ, ਜੇ ਪ੍ਰਸਾਦ ਤੂੰ ਪ੍ਰਗਟ ਸੰਸਾਰ, ਜਿਹਦੇ ਵਿੱਚ ਵਾਹਿਗੁਰੂ ਨੇ ਤੈਨੂੰ ਪਰਮਾਤਮਾ ਨੇ ਪ੍ਰਗਟ ਕਰ ਦਿੱਤਾ, ਤੇਰੀ ਸ਼ੋਭਾ ਵਧਾ ਦਿੱਤੀ ਹੈ ਅਤੇ ਰੁਤਬਾ ਉੱਚਾ ਕਰ ਦਿੱਤਾ, ਅਤੇ ਫਿਰ ਕੀ ਕਰਾਂਗੇ, ਤਿਸ ਪ੍ਰਭ ਕੋ ਮੂਲ ਨਾ ਮਨੋ ਵਿਸਾਰ। ਉਸ ਵਾਹਿਗੁਰੂ ਨੂੰ ਕਦੇ ਦਿਲੋਂ ਮੂਲ ਮੈਣੇ ਜੜਾ ਜਿੰਨਾ ਥੋੜ੍ਹਾ ਜਿੰਨਾ ਵੀ ਵਿਸਾਰ ਨਾ, ਉਹਨੂੰ ਚੇਤੇ ਵਿੱਚ ਰੱਖ, ਭਾਵੇਂ ਰੁਤਬਾ ਕਿੱਡਾ ਵੀ ਵੱਡਾ ਹੋ ਜਾਏ, ਰੱਬ ਨਹੀਂ ਭੁਲਾਉਣਾ ਚਾਹੀਦਾ। ਕਹਿੰਦੇ ਘਾ ਬੜਾ ਵੱਡਾ ਅਫਸਰ ਸੀ, ਨਵਾਂ ਨਵਾਂ ਅਫਸਰ ਬਣਿਆ ਅਤੇ ਗੱਡੀ 'ਤੇ ਬੜੀ ਤੇਜ਼ ਜਾ ਰਿਹਾ ਸੀ, ਅਤੇ ਜਾ ਰਿਹਾ ਸੀ ਪਹਾੜੀ ਇਲਾਕੇ ਵਿੱਚ, ਨਵੀਂ ਗੱਡੀ ਲੈ ਕੇ ਅਤੇ ਬੜੀ ਤੇਜ਼ ਲੰਘਿਆ। ਅਚਾਨਕ ਇੱਕ ਵੱਟਾ ਵੱਜਾ ਬੜੀ ਜ਼ੋਰ ਦੀ ਗੱਡੀ ਦੇ ਨਾਲ, ਅਤੇ ਉਹਨੇ ਉਸੇ ਵੇਲੇ ਬੜੀ ਕਾਹਲੀ ਨਾਲ ਗੱਡੀ ਰੋਕ ਕੇ ਉਤਰ ਕੇ ਵੇਖਿਆ ਵੀ ਗੱਡੀ ਦੇ ਉੱਪਰ ਬੜਾ ਵੱਡਾ ਡੈਂਟ ਪਾ ਦਿੱਤਾ, ਕਿਸੇ ਨੇ ਵੱਟਾ ਮਾਰਿਆ ਹੋਇਆ ਵਾ, ਪੱਥਰ ਵੱਜਾ। ਉਤਰ ਕੇ ਵੇਖਿਆ, ਪਿੱਛੇ ਨੂੰ ਵੇਖਿਆ, ਜਿੱਥੋਂ ਵੱਟਾ ਵੱਜਾ ਸੀ ਉੱਥੇ ਇੱਕ ਲੜਕੀ ਖਲੋਤੀ ਛੋਟੀ ਜਿਹੀ, ਗੁੱਸੇ ਨਾਲ ਭਰਿਆ ਹੋਇਆ ਉਸ ਬੱਚੀ ਵੱਲ ਜਾਂਦਾ ਹੈ ਅਤੇ ਕਹਿਣ ਲੱਗਾ, ਉਹ ਨਦਾਨ ਬੱਚੀ ਤੂੰ ਅੰਨੀ ਹੈ, ਤੈਨੂੰ ਦਿਖਦਾ ਨਹੀਂ ਮੇਰੀ ਨਵੀਂ ਗੱਡੀ 'ਤੇ ਵੱਟਾ ਮਾਰਿਆ ਹੀ, ਅਤੇ ਤੂੰ ਵੱਟਾ ਮਾਰ ਕੇ ਅਤੇ ਅੱਗੋਂ ਮੇਰੇ ਵੱਲ ਵਿਹਨੀ ਹੈ। ਉਹ ਆਖਣ ਲੱਗੀ ਵੀ ਮੈਂ ਮਜਬੂਰ ਹਾਂ ਵੱਟਾ ਮਾਰਨ ਵਾਸਤੇ, ਮੈਂ ਐਵੇਂ ਨਹੀਂ ਸੀ ਮਾਰਿਆ, ਮੇਰਾ ਦਿਲ ਵੀ ਨਹੀਂ ਸੀ ਕਰਦਾ ਵੱਟਾ ਮਾਰਨ ਨੂੰ। ਉਹ ਕਹਿੰਦਾ ਕੀ ਕਾਰਨ ਹੈ? ਉਹ ਕਹਿੰਦੀ ਗੱਲ ਸੀ ਆ, ਪਹਾੜੀ ਲੋਕ ਅਤੇ ਮੈਂ ਆਪ, ਮੇਰਾ ਪਿਤਾ ਜਿਹੜਾ ਆ ਉਹ ਵੀਲਚੇਅਰ 'ਤੇ ਰਹਿੰਦਾ, ਰਿੜਨ ਵਾਲੀ ਰੇਹੜੀ ਵਿੱਚ ਵੀਲਚੇਅਰ ਦੇ 'ਤੇ ਆ, ਅਤੇ ਮੈਂ ਆਪਣੇ ਪਿਤਾ ਨੂੰ ਲੈ ਕੇ ਆ ਰਹੀ ਸੀ ਅਤੇ ਅਚਾਨਕ ਪਿੱਛੇ ਜੇ ਥੋੜ੍ਹਾ ਜਿਹਾ ਥੱਲੇ ਦੇਖੋ ਪਹਾੜੀ ਵੱਲ ਨੂੰ, ਇੱਥੋਂ ਜਿਹੜਾ ਥੱਲੇ ਰਸਤਾ ਜਾਂਦਾ ਆ ਉੱਥੇ ਮੇਰੇ ਪਿਤਾ ਜੀ ਦਾ ਜਿਹੜੀ ਇਹ ਵੀਲਚੇਅਰ ਹੈ ਨਾ, ਇਹ ਟੇਢੀ ਹੋ ਗਈ, ਡਿੱਗ ਪਏ ਨੇ ਉਹ। ਮੈਂ ਬੜੀਆਂ ਗੱਡੀਆਂ ਨੂੰ ਹੱਥ ਦਿੱਤੇ, ਕੋਈ ਮੈਨੂੰ ਸਾਥ ਨਹੀਂ ਦੇ ਰਿਹਾ, ਕੋਈ ਗੱਡੀ ਰੋਕ ਨਹੀਂ ਸੀ ਰਿਹਾ, ਅਤੇ ਮੇਰਾ ਪਿਤਾ ਡੋਏ 'ਚ ਡਿੱਗਾ ਹੋਇਆ ਅਤੇ ਮੇਰੇ ਕੋਲੋਂ ਚੁੱਕੇ ਨਹੀਂ ਜਾ ਰਹੇ, ਅਤੇ ਮੈਂ ਬਥੇਰਾ ਆਖ ਰਹੀ ਹਾਂ ਲੋਕਾਂ ਨੂੰ ਹੱਥ ਦੇ ਕੇ, ਨਹੀਂ ਆਵਾਜ਼ ਸੁਣਦਾ ਕੋਈ, ਅਤੇ ਮੈਂ ਗੁੱਸੇ ਨਾਲ ਵੱਟਾ ਹੀ ਮਾਰਿਆ ਹਾਰ ਕੇ, ਅਤੇ ਗੱਡੀ 'ਤੇ ਕੋਈ ਰੁਕੂਗਾ ਨਾ, ਮੈਂ ਆਖੂ ਮੇਰਾ ਪਿਤਾ ਡਿੱਗਾ ਆ, ਚੁੱਕਣਾ ਆ ਉਸਨੂੰ। ਉਹ ਜਿਹੜਾ ਬੰਦਾ ਅਫਸਰ ਸੀ ਅਸਲ 'ਚ ਉਹ ਬਿਰਤੀ ਇਹ ਲੈ ਕੇ ਗਿਆ ਕਿ ਬੱਚੀ ਨੂੰ ਜਾ ਕੇ ਥੱਪੜ ਮਾਰਾਂਗਾ ਵੀ ਤੂੰ ਮੇਰੀ ਗੱਡੀ 'ਚ ਡੈਂਟ ਪਾ ਦਿੱਤਾ। ਜਦੋਂ ਨੇੜੇ ਆਉਂਦਾ ਅਤੇ ਉਹ ਬੱਚੀ ਦੀ ਗੱਲ ਸੁਣਦਾ, ਅਤੇ ਜਦੋਂ ਵਾਕਈ ਗੱਲ ਸੁਣਦਾ ਹੈ ਨਾ, ਅਤੇ ਉਹਨੂੰ ਤਰਸ ਆਉਂਦਾ, ਅਤੇ ਤਰਸ ਬਲਕਿ ਅੱਖਾਂ 'ਚੋਂ ਪਾਣੀ ਵੀ ਭਰ ਆਇਆ, ਅਤੇ ਬੱਚੀ ਨੂੰ ਨਾਲ ਜਾ ਕੇ ਉਹਦੇ ਪਿਤਾ ਨੂੰ ਉਠਾਇਆ ਅਤੇ ਉਹਨੂੰ ਵੀਲਚੇਅਰ 'ਤੇ ਬਿਠਾ ਕੇ ਅਤੇ ਫਿਰ ਉਹਦੇ ਘਰ ਵੱਲ ਨੂੰ ਤੋਰ ਦਿੱਤਾ, ਅਤੇ ਸੋਚਦਾ ਹੋਇਆ ਵਾਪਸ ਆ ਰਿਹਾ ਸੀਗਾ ਗੱਡੀ ਵੱਲ ਨੂੰ। ਇਹ ਸੋਚਦਾ ਆ ਰਿਹਾ ਸੀ, ਕਹਿੰਦਾ ਵਕ ਆਪਣੇ ਆਪ ਨੂੰ ਕੋਸਦਾ ਹੋਇਆ ਗੱਲ, ਕਹਿੰਦਾ ਵੀ ਬੰਦੇ ਨੂੰ ਅਹੁਦਾ ਲੈ ਕੇ ਅਤੇ ਵੱਡੀ ਗੱਡੀ 'ਚ ਬੈਠ ਕੇ ਕਦੇ ਆਪਣੇ ਆਪ ਨੂੰ ਹੁਣ ਇਹ ਨਾ ਸਮਝੇ ਵੀ ਹੁਣ ਮੈਨੂੰ ਰੱਬ ਹੀ ਭੁੱਲ ਗਿਆ ਅਤੇ ਦੁਨੀਆ ਵੇਖਣੀ ਹੀ ਨਹੀਂ ਛੱਡ, ਹੁਣ ਕਿਸੇ ਨੂੰ ਵੇਖਣਾ ਹੀ ਛੱਡ ਦਈਏ,
ਤੇ ਇਹ ਜੇ ਇਦਾਂ ਦਾ ਹੋਵੇਗਾ, ਉਹਨੇ ਆਪਣੇ ਆਪ ਨੂੰ ਮਹਿਸੂਸ ਕੀਤਾ ਵੀ ਜੇ ਵਾਕਈ ਇਦਾਂ ਦੇ ਹੋਵੋਗੇ ਨਾ ਤੁਸੀਂ, ਵੀ ਲੋਕਾਂ ਨੂੰ ਵੇਖੋ ਪੁੱਛੋ ਤੱਕ ਨਾ ਵੇਖੋ ਨਾ, ਤੇ ਲੋਕਾਂ ਨੂੰ ਲਬੇੜ ਇਗਨੋਰ ਕਰਕੇ ਜਾਓਗੇ ਤਾਂ ਫਿਰ ਵੱਟੇ ਵੱਜਣਗੇ ਨਾ। ਫਿਰ ਤਾਂ ਲੋਕ ਵੱਟੇ ਮਾਰ ਕੇ ਬੁਲਾਉਣਗੇ, ਆਵਾਜ਼ ਮਾਰ ਕੇ ਨਹੀਂ ਬੁਲਾਉਂਦਾ ਫਿਰ ਕੋਈ। ਜਿਹੜੇ ਆਵਾਜ਼ਾਂ ਸੁਣਦੇ ਆ ਨਾ ਉਹਨਾਂ ਨੂੰ ਵੱਟੇ ਨਹੀਂ ਪੈਂਦੇ, ਜਿਹੜੇ ਆਵਾਜ਼ਾਂ ਨਹੀਂ ਸੁਣਦੇ ਵੱਟੇ ਉਹਨਾਂ ਨੂੰ ਪੈਂਦੇ ਆ। ਹੁਣ ਵੱਡੇ ਵੱਡੇ ਸੰਤਰੀ ਮੰਤਰੀ ਹੋਣ ਹਾਂ ਜਿਹੜੇ ਇਹੋ ਜਿਹੜੇ ਤਾਂ ਪ੍ਰਜਾ ਦੀ ਗੱਲ ਸੁਣਦੇ ਹੈ ਅਤੇ ਪ੍ਰਜਾ ਉਹਨਾਂ ਨੂੰ ਹਾਰ ਪਾਉਂਦੀ ਹੈ, ਪਿਆਰ ਦਿੰਦੀ ਹੈ, ਜਲ ਪਾਣੀ ਵੀ ਛਕਾ ਦਿੰਦੀ ਹੈ, ਪਿਆਰ ਕਰਦੇ ਨੇ ਲੋਕ। ਅਤੇ ਜਿਹੜੇ ਲਾਰੇ ਲਾ ਕੇ ਮੁੜ ਕੇ ਆਉਂਦੇ ਨਹੀਂ, ਮੁੜ ਕੇ ਸੁਣਨੀ ਨਹੀਂ, ਫਿਰ ਉਹਨਾਂ ਨੂੰ ਛੱਤਰੀ ਪੈਣੇ, ਅਗਲੇ ਵਿਗਾਟੇ ਲੋਕ ਮਾਰਦੇ ਨੇ ਦੂਰੋਂ, ਫਿਰ ਉਹ ਖਬਰਾਂ ਬਣਦੀਆਂ ਵੀ ਇਹਨੂੰ ਫਲਾਣੇ ਮੰਤਰੀ ਨੂੰ ਫਲਾਣੇ ਬੰਦੇ ਨੂੰ ਕਿਸੇ ਮੰਦਰ ਨੇ ਚੱਪਲ ਮਾਰ ਦਿੱਤੀ, ਥੱਪੜ ਮਾਰਤਾ, ਫਲਾਣ ਮਾਰਤਾ। ਗੱਲ ਤੁਸੀਂ ਕਾਰਨ ਇਹ ਸੁਣਿਆ ਕੁੱਖ ਨਹੀਂ ਆ, ਰਾਜ ਰੱਬ ਨੇ ਜੇ ਰੁਤਬਾ ਬਖਸ਼ ਦਿੱਤਾ ਆ ਤਾਂ ਦੁਨੀਆ ਵੇਖਣੀ ਛੱਡ ਦਿੱਤੀ ਆ। ਮਹਾਰਾਜ ਇਹ ਸਮਝਾ ਰਹੇ ਨੇ ਵੀ ਜੇ ਵਾਹਿਗੁਰੂ ਨੇ ਕਿਰਪਾ ਕਰ ਦਿੱਤੀ ਹੈ ਵੀ ਜੇ ਪ੍ਰਸਾਦ ਤੂੰ ਪ੍ਰਗਟ ਸੰਸਾਰ, ਜਿਸ ਵਾਹਿਗੁਰੂ ਦੀ ਕਿਰਪਾ ਨਾਲ ਸੰਸਾਰ ਅੰਦਰ ਤੂੰ ਪ੍ਰਗਟ ਹੋਇਆ, ਚੰਗੀ ਸ਼ੋਭਾ ਬਣ ਗਈ ਹੈ, ਤਿਸ ਪ੍ਰਭ ਕੋ ਮੂਲ ਨਾ ਮਨੋ ਵਿਸਾਰ। ਦੋ ਤਰ੍ਹਾਂ ਦੀ ਪ੍ਰਭਤਾ ਹੁੰਦੀ ਹੈ, ਇੱਕ ਪ੍ਰਭਤਾ ਹੈ ਸੰਸਾਰਿਕ, ਇੱਕ ਪ੍ਰਭਤਾ ਹੈ ਪਰਮੇਸ਼ਰ ਵਾਲੀ। ਮੰਨ ਲਓ ਕੋਈ ਰੱਬ ਦੀ ਇਬਾਦਤ ਕਰਦਾ ਆ, ਰੱਬ ਨਾਲ ਜੁੜਦਾ ਆ, ਉਹਦੀ ਬੰਦਗੀ ਕਰਦਾ ਆ, ਇੱਕ ਬੰਦਗੀ ਕਰਕੇ ਪ੍ਰਗਟ ਹੋਇਆ, ਇੱਕ ਆਪਣੀ ਪ੍ਰਭਤਾ ਕਰਕੇ ਪ੍ਰਗਟ ਹੋਇਆ, ਇੱਕ ਰਾਜ ਭਾਗ ਲੈ ਕੇ ਪ੍ਰਗਟ ਹੋਇਆ, ਇੱਕ ਆਪਣਾ ਰੁਤਬਾ ਲੈ ਕੇ ਪ੍ਰਗਟ ਹੋਇਆ ਆ। ਪਰ ਮਾਲਕ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਦਾ ਇੱਕ ਬਚਨ ਆਉਂਦਾ ਹੈ, ਧੰਨ ਧੰਨ ਜੋਬਨ ਪ੍ਰਭਤਾ ਕੇ ਮਦ ਮੈਂ ਐਂਡਸ ਰਹੇ ਦੀਵਾਨਾ। ਕਿ ਮਨੁੱਖ ਦੀ ਇੱਕ ਹਾਲਤ ਹੈ ਵੀ ਜਦੋਂ ਕਦੇ ਪ੍ਰਭਤਾ ਪਾ ਲੈਂਦਾ ਹੈ ਤੇ ਇਹ ਦੀਵਾਨਾ ਮੈਨੇ ਬਾਬਰਾ ਜਾਂ ਪਾਗਲ ਹੋ ਜਾਂਦਾ ਹੈ। ਪਾਤਸ਼ਾਹ ਕਹਿ ਰਹੇ ਨੇ ਤਿਸ ਪ੍ਰਭ ਕੋ ਮੂਲ ਨਾ ਮਨੋ ਵਿਸਾਰ, ਉਸ ਵਾਹਿਗੁਰੂ ਨੂੰ ਮਨੋ ਹੀ, ਕਦੋਂ ਮੂਲ ਐਵੇਂ ਭੁੱਲਣਾ ਵਿਸਾਰਨਾ, ਜੇ ਪ੍ਰਸਾਦ ਤੇਰਾ ਪ੍ਰਤਾਪ, ਜਿਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਤੇਰਾ ਪ੍ਰਤਾਪ, ਜਾਹੋ ਜਲਾਲ ਐਸ਼ਵਰਜ, ਤੇਰਾ ਚੰਗਾ ਵਧੀਆ ਰਹਿਣ ਸਹਿਣ, ਘਰ ਪਰਿਵਾਰ ਅਤੇ ਕਾਰੋਬਾਰ ਬਣਿਆ ਹੋਇਆ, ਪ੍ਰਤਾਪ ਬਣਿਆ, ਚੰਗੀ ਸ਼ੋਭਾ ਬਣੀ ਹੋਈ ਆ, ਰੇ ਮਨ ਮੂੜ ਤੂੰ ਤਾਂ ਕੋ ਜਾਪ, ਹੇ ਮੇਰੇ ਮਨ ਹੇ ਮੂਰਖ ਮਨ, ਉਸ ਵਾਹਿਗੁਰੂ ਨੂੰ ਜਪ, ਕਿਤੇ ਭੁੱਲ ਨਾ ਉਹਨੂੰ, ਚੇਤੇ ਵਿੱਚ ਰੱਖੀ ਉਹਨੂੰ। ਜੇ ਵਾਹਿਗੁਰੂ ਨੇ ਪ੍ਰਤਾਪ ਵੱਡਾ ਕਰ ਦਿੱਤਾ ਤਾਂ ਫਿਰ ਭੁੱਲਣਾ ਨਹੀਂ ਚਾਹੀਦਾ, ਉਸ ਵਾਹਿਗੁਰੂ ਨੂੰ ਸ਼ੁਕਰ ਕਰਨਾ ਚਾਹੀਦਾ। ਬੜੇ ਐਸੇ ਸੰਸਾਰਿਕ ਜੀਵ ਹੋਏ ਨੇ, ਸੰਸਾਰਿਕ ਬੰਦੇ ਹੋਏ ਨੇ ਜਿਨ੍ਹਾਂ ਨੂੰ ਵਾਹਿਗੁਰੂ ਨੇ ਪ੍ਰਤਾਪ ਬਖਸ਼ਿਆ ਪਰ ਰੱਬ ਨਹੀਂ ਭੁੱਲਣ ਦਿੱਤਾ, ਵਾਹਿਗੁਰੂ ਨੂੰ ਹਮੇਸ਼ਾ ਚੇਤੇ ਵਿੱਚ ਰੱਖਿਆ। ਬੜੇ ਬੜੇ ਅੱਜ ਦੇ ਸਮੇਂ ਵਿੱਚ ਵੀ ਅਵਸਰ ਹੈਗੇ ਨੇ ਕਈ ਐਸੇ ਜਿਨ੍ਹਾਂ ਨੂੰ ਆਪਣੇ ਉੱਚੇ ਅਹੁਦੇ 'ਤੇ ਬੈਠਿਆਂ ਵੀ ਰੱਬ ਚੇਤੇ ਹੈ, ਅਤੇ ਕਈ ਵਾਰ ਇੱਦਾਂ ਵੀ ਹੋਇਆ ਵੀ ਰੁਤਵੇ ਉੱਚੇ ਰੁਤਬੇ 'ਤੇ ਬੈਠਣ ਦੇ ਨਾਲ ਹੀ ਕਈਆਂ ਨੂੰ ਰੱਬ ਭੁੱਲ ਜਾਂਦਾ। ਜਿਹੜੇ ਬੇਦੋਸ਼ੀਆਂ ਨੂੰ ਕਤਲ ਕਰ ਦੇਣ, ਬੇਦੋਸ਼ੀਆਂ ਨੂੰ ਫਾਹੇ ਟੰਗ ਦੇਣ, ਬੇਦੋਸ਼ੀਆਂ ਨੂੰ ਮਰਵਾ ਦੇਣ ਪੈਸੇ ਰਿਸ਼ਵਤਖੋਰੀ ਕਰਕੇ, ਉਹ ਅਵਸਰ ਤਖ਼ਤ 'ਤੇ ਬੈਠਾ ਤਾਂ ਜ਼ਰੂਰ ਹੈ ਪਰ ਰੱਬ ਭੁਲਾ ਕੇ ਬੈਠਾ। ਫਿਰ ਮਾਲਕ ਸੱਚੇ ਪਾਤਸ਼ਾਹ ਬਚਨ ਆਉਂਦਾ, ਦਰਸ਼ਨ ਦੇਖਿਆ ਦਇਆ ਨਾ ਹੋਏ, ਲਏ ਜਿੱਤੇ ਹੁਣ ਰਹੇ ਨਾ ਕੋਏ, ਰਾਜਾ ਨਿਆਉ ਕਰੇ ਹੱਥ ਹੋਏ। ਫਿਰ ਪਾਤਸ਼ਾਹ ਜ਼ਿਕਰ ਕਰਦੇ ਕਹਿੰਦੇ, ਮਾਨਸ ਮੂਰਤ ਨਾਨਕ ਨਾਮ, ਕਰਨੀ ਕੁੱਤਾ ਦਰ ਫੁਰਮਾਨ। ਫਿਰ ਗੁਰੂ ਨਾਨਕ ਸਾਹਿਬ ਨੇ ਲਿਹਾਜ਼ ਨਹੀਂ ਕੀਤਾ ਇਹੋ ਜਿਹੇ ਬੰਦਿਆਂ ਦਾ, ਵੀ ਜੇ ਵਾਹਿਗੁਰੂ ਨੇ ਰੁਤਬਾ ਪ੍ਰਤਾਪ ਬਖਸ਼ਿਆ ਤਾਂ ਵਾਹਿਗੁਰੂ ਨੂੰ ਭੁੱਲਣਾ ਨਹੀਂ ਚਾਹੀਦਾ। ਤਾਂ ਕਹਿੰਦੇ, ਰੇ ਮਨ ਮੂੜ, ਹੇ ਮੇਰੇ ਮੂਰਖ ਮਨ, ਤੂੰ ਤਾਂ ਕੋ ਜਾਪ, ਉਸ ਵਾਹਿਗੁਰੂ ਨੂੰ ਜਪ ਚੇਤੇ ਰੱਖ, ਜੇ ਪ੍ਰਸਾਦ ਤੇਰੇ ਕਾਰਜ ਪੂਰੇ, ਜਿਹਦੀ ਕਿਰਪਾ ਦੇ ਨਾਲ ਜੀਵਨ ਦੇ ਸਾਰੇ ਕਾਰਜ ਪੂਰੇ ਹੁੰਦੇ ਨੇ, ਜਿਹਦੀ ਕਿਰਪਾ ਨਾਲ ਕੰਮ ਅੜੇ ਵੀ ਰੁਕ ਜਾਂਦੇ ਨੇ। ਮੰਨ ਲਓ ਰੁਕਿਆ ਹੋਇਆ ਕੰਮ ਹੋਵੇ ਅਤੇ ਗੁਰੂ ਅੱਗੇ ਕੋਈ ਅਰਦਾਸ ਬੇਨਤੀ ਕਰੇ, ਮਹਾਰਾਜ ਕਿਰਪਾ ਕਰਦਾ ਵੀ ਕੋਈ ਅਰਦਾਸ ਕਰਦਾ, ਕੀਤਾ ਲੋੜੀਏ ਕੰਮ ਸੁਵਾਰ ਪਏ, ਆਖੀਏ ਕਾਰਜ ਦੇ ਸਵਾਰ, ਸਤਿਗੁਰ ਸੱਚ ਸਾਖੀਏ, ਵੀ ਗੁਰੂ ਅੱਗੇ ਜਦੋਂ ਬੇਨਤੀ ਕੀਤੀ ਹੈ ਤਾਂ ਮਾਲਕ ਉਹਦੀ ਬਾਂਹ ਫੜ ਲਏ ਵੀ ਤੇਰਾ ਕਾਰਜ ਹੁਣ ਸਵਾਰ ਦੇਣਾ। ਵੀ ਜਦੋਂ ਇੱਦਾਂ ਅਰਦਾਸ ਕੀਤਿਆਂ ਵੀ ਕੰਮ ਸਵਾਰੇ ਜਾਣ ਲੱਗ ਪੈਣ, ਸਮਝ ਲੈ ਤੇਰੀ ਰੱਬ ਨਾਲ ਗੱਲਬਾਤ ਹੈ, ਵਾਹਿਗੁਰੂ ਤੇਰੀ ਸੁਣਦਾ ਆ, ਵਾਹਿਗੁਰੂ ਤੇਰੀ ਬਾਂਹ ਫੜਨ ਨੂੰ ਤਿਆਰ ਆ। ਅਤੇ ਜਦੋਂ ਇੰਨੀ ਵੀ ਵਾਹਿਗੁਰੂ ਨਾਲ ਬਾਣਾ ਆਵੇ ਨਾ ਤਾਂ ਪਾਤਸ਼ਾਹ ਕਹਿੰਦੇ, ਤਿਸੇ ਜਾਨ ਮਨ ਸਦਾ ਹਜੂਰੇ, ਹੇ ਮੇਰੇ ਮਨ ਇਹੋ ਜਿਹੇ ਵਾਹਿਗੁਰੂ ਨੂੰ ਸਦਾ ਹਾਜ਼ਰ ਨਾਜ਼ਰ ਜਾਣ, ਜੇ ਪ੍ਰਸਾਦ ਤੇਰੇ ਕਾਰਜ ਪੂਰੇ, ਜਿਹਦੀ ਕਿਰਪਾ ਨਾਲ ਤੇਰੇ ਕਾਰਜ ਪੂਰੇ ਹੁੰਦੇ ਆ ਨਾ, ਕੋਈ ਰੁਕਿਆ ਹੋਇਆ ਕੰਮ ਹੋਵੇ ਤਾਂ ਅਸੀਂ ਅਰਦਾਸ ਕਰਵਾ ਲੈਂਦੇ। ਵੈਸੇ ਸਿੱਖ ਰਹਿਤ ਮਰਿਆਦਾ 'ਚ ਜ਼ਿਕਰ ਵੀ ਇਸ ਗੱਲ ਦਾ
ਵੀ ਜਦੋਂ ਵੀ ਕਿਸੇ ਪ੍ਰਾਣੀ ਮਾਤਰ ਦਾ ਜਦੋਂ ਕਿਸੇ ਸਿੱਖ ਦਾ ਕੋਈ ਕਾਰ ਜੜਦਾ ਹੈ ਤਾਂ ਉਹਨੂੰ ਪ੍ਰਸ਼ਾਦ ਦੇ ਕਰਾ ਕੇ ਗੁਰੂ ਚਰਨਾਂ 'ਚ ਅਰਦਾਸ ਕਰਾਉਣੀ ਚਾਹੀਦੀ ਹੈ ਅਤੇ ਸਤਿਗੁਰੂ ਦੇ ਕਾਰਜ ਆਪੇ ਨਿਬੇੜੇ ਕਰ ਦਿੰਦਾ। ਇਹ ਸਤਿਗੁਰੂ ਪਾਤਸ਼ਾਹ ਕਹਿ ਰਹੇ ਨੇ ਤਿਸੇ ਜਾਨ ਮਨ ਸਦਾ ਹਜੂਰੇ, ਹੇ ਮੇਰੇ ਮਨ ਉਸ ਵਾਹਿਗੁਰੂ ਦੇ ਚਰਨਾਂ ਨੂੰ ਭਾਵ ਉਸ ਵਾਹਿਗੁਰੂ ਸਦਾ ਹਾਜ਼ਰ ਨਾਜ਼ਰ ਜਾਣ, ਨੇੜਿਆ ਹੈ, ਸਮਝ ਹੈ ਵੀ ਨੇੜੇ ਆ, ਦੂਰ ਨਹੀਂ ਹੈਗਾ, ਨੇੜਾ ਹੈ, ਦੂਰ ਨਾ ਜਾਣਿਓ। ਨਿਤ ਸਾਰੇ ਸੰਭਾਲੇ ਜੋ ਦੇਵੈ ਸੋ ਖਾਵਣਾ, ਕਹੋ ਨਾਨਕ ਸਾਚਾ ਹੈ। ਇਸ ਕਰਕੇ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਵਾਹਿਗੁਰੂ ਨੂੰ ਜਾਣ ਜਿਹੜਾ ਨੇੜੇ ਹੈ, ਦੂਰ ਨਹੀਂ ਹੈਗਾ। ਉਹ ਦੂਰ ਕਿਹਨੇ ਸਮਝਿਆ ਹੈ? ਜਿਹਨੂੰ ਰੱਬ ਭੁੱਲਿਆ ਹੈ, ਉਹਨੂੰ ਕਿਹਾ ਰੱਬ ਬੜਾ ਦੂਰ ਹੈ। ਨੇੜੇ ਸੰਸਾਰ ਕਦੇ ਸੰਸਾਰੀ ਬੰਦਿਆਂ ਦੀ ਕੀ ਬਿਰਤੀ ਹੈ? ਨੇੜੇ ਦਿਸੈ ਮਾਤ ਲੋਕ ਤੁਧ ਸੁੱਜੈ ਦੂਰ। ਸੰਸਾਰੀ ਬੰਦਿਆਂ ਨੂੰ ਸਿਰਫ ਸੰਸਾਰ ਤੱਕ ਦੀ ਸੋਚਣ ਦਾ ਪਤਾ ਹੈ ਵੀ ਕਿੱਥੋਂ ਕਿਵੇਂ ਲਿਆਉਣਾ ਹੈ। ਪਰ ਸਤਿਗੁਰੂ ਹੁਣ ਕਈ ਵਾਰੀ ਇੱਦਾਂ ਹੁੰਦਾ ਵੀ ਅਸੀਂ ਅਰਦਾਸ ਬੇਨਤੀਆਂ ਕਰਦੇ ਹਾਂ, ਮਾਲਕ ਆਹ ਵੀ ਦੇ ਆਹ ਵੀ ਦੇ, ਅਤੇ ਕਈ ਵਾਰ ਹਰ ਚੀਜ਼ ਨਹੀਂ ਮਿਲਦੀ। ਅਸੀਂ ਸ਼ਿਕਵਾ ਕਰਨ ਲੱਗ ਪਏ ਨੇ, ਮਹਾਰਾਜ ਸਾਨੂੰ ਆਹ ਅਰਦਾਸਾਂ ਕਰਾਈਆਂ, ਨਹੀਂ ਕੰਮ ਹੋਇਆ, ਕੰਮ ਦਿੱਤਾ ਨਹੀਂ, ਜਾਂ ਕੁਝ ਵੀ ਸੀ, ਸ਼ਿਕਵਾ ਕਰਦੇ ਹਾਂ। ਪਰ ਉਹਦਾ ਜਵਾਬ ਗੁਰੂ ਗ੍ਰੰਥ ਸਾਹਿਬ 'ਚੋਂ ਮਿਲ ਜਾਂਦਾ ਵੀ ਕਿਉਂ ਨਹੀਂ ਇੱਦਾਂ ਹੋਇਆ। ਮਹਾਰਾਜ ਕਹਿੰਦੇ ਨੇ ਵੀ ਨੇੜੇ ਦਿਸੈ ਮਾਤ ਲੋਕ, ਜਿਹੜੇ ਸੰਸਾਰੀ ਬੰਦੇ ਆ ਉਹਨਾਂ ਨੂੰ ਸਿਰਫ ਸੰਸਾਰ ਤੱਕ ਸੋਚ ਪਤਾ ਹੈ ਵੀ ਇੱਥੋਂ ਤੱਕ ਇਹਨਾਂ ਨੇ ਸੋਚਣਾ ਵੀ ਅੱਜ ਆਏ ਨਾ ਮੁੜ ਕੇ ਨਹੀਂ ਆਉਣਾ, ਇਹ ਵਪਾਰੀ ਬੰਦੇ ਨੇ, ਵਪਾਰ ਕਰਨ ਆਏ ਨੇ, ਅੱਜ ਇਹਨੇ ਮੰਗਣਾ, ਮੁੜ ਕੇ ਨਹੀਂ ਇਹਨਾਂ ਆਉਣਾ। ਪਰ ਮਾਲਕ ਕਹਿੰਦੇ ਵੀ ਇਹਦੀ ਰੋਜ਼ ਦੀ ਇਹਦੀ ਆਦਤ ਬਣ ਜਾਏ, ਇਹ ਰੋਜ਼ ਆਏਗਾ, ਇਹਨੂੰ ਰੋਜ਼ ਦਿਆਂਗਾ, ਪਰ ਅੱਜ ਆਇਆ ਮੁੜ ਕੇ ਇਹਨੇ ਆਉਣਾ ਨਹੀਂ। ਕਹਿੰਦੇ ਨੇੜੇ ਦਿਸੈ ਮਾਤ ਲੋਕ ਤੁਧ ਸੁੱਜੈ ਦੂਰ। ਤੈਨੂੰ ਤਾਂ ਵਾਹਿਗੁਰੂ ਦੂਰ ਦੀ ਸੁੱਜਦੀ ਹੈ, ਤੈਨੂੰ ਦੂਰ ਦਾ ਪਤਾ ਆ। ਕਈ ਵਾਰ ਇੱਦਾਂ ਹੁੰਦਾ ਨਾ, ਰੱਬ ਕੋਲੋਂ ਬੜੀ ਘਾਲਣਾ ਘਾਲ ਕੇ ਦਾਤ ਲਈ। ਮੰਨ ਲਓ ਕੋਈ ਆਖੇ ਮੈਂ 40 ਦਿਨ ਸੇਵਾ ਕੀਤੀ, ਕੋਈ ਆਖੇ ਮੈਂ 2 ਮਹੀਨੇ ਕੀਤੀ ਹੈ, ਸੇਵਾ ਕਰਨੀ ਆ ਮਨ 'ਚ ਠਾਣ ਲਈ ਵੀ ਕਰ ਲਈ ਆ, ਆਸ ਮਨ ਵਿੱਚ ਰੱਖ ਕੇ ਕੀਤੀ ਵੀ ਆਹ ਮਨ 'ਚ ਚੀਜ਼ ਚਾਹੀਦੀ ਹੈ, ਸੇਵਾ ਕੀਤੀ ਹੈ, ਜਦੋਂ ਮਿਹਨਤ ਕੀਤੀ ਹੈ, ਸੇਵਾ ਕੀਤੀ ਹੈ, ਤਾਂ ਵਾਹਿਗੁਰੂ ਉਹਦਾ ਫਲ ਬਖਸ਼ ਦੇ, ਮੰਨ ਲਓ ਦਾਤ ਬਖਸ਼ ਦੇਵੇ, ਮੁੜ ਕੇ ਅਗਲੇ ਦਿਨ ਸੇਵਾ ਕਰਨ ਆਉਣਾ, ਮੁੜ ਕੇ ਮੈਂ ਵੇਖੇ ਨੇ ਮੁੜ ਕੇ ਨਹੀਂ ਆਉਂਦੇ, ਉਹ ਭੁੱਲ ਜਾਂਦੇ ਆ। ਕਾਰਨ ਇਹ ਸਤਿਗੁਰ ਸੱਚੇ ਪਾਤਸ਼ਾਹ ਨੇ ਫਿਰ ਸਿਰੇ ਇਹ ਪਿਆਰ ਨਹੀਂ, ਇਹ ਤਾਂ ਵਪਾਰ ਹੈ, ਇਹ ਤਾਂ ਸੌਦੇਬਾਜ਼ੀ ਹੈ, ਇੱਕ ਆਪਣੇ ਸੁਆਏ ਆਏ ਬਹਿ ਗੁਰੇ ਆ ਗਿਆ ਜੋ ਬਗਲ ਸਮਾਧ ਲਗਾਈ, ਐਸਾ ਬਣ ਗਿਆ ਫਿਰ ਤਾਂ ਵੀ ਆਪਣੇ ਸਵਾਰਥ ਆਏ ਸੀਗੇ, ਆਪਣੇ ਸਵਾਰਥ ਵਾਸਤੇ ਆਇਆ ਸੀ, ਆਪਣੇ ਲੋਭ ਕੋ ਕੀਨੋ ਮੀਤ, ਆਪਣੇ ਲੋਭ ਵਾਸਤੇ ਰੱਬ ਨੂੰ ਮਿੱਤਰ ਬਣਾਇਆ ਹੋਇਆ ਸੀਗਾ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਜੇ ਪ੍ਰਸਾਦ ਤੇਰੇ ਕਾਰਜ ਪੂਰੇ, ਤਿਸੇ ਜਾਨ ਮਨ ਸਦਾ ਹਜੂਰੇ, ਉਸ ਵਾਹਿਗੁਰੂ ਨੂੰ ਹਜੂਰ ਨੇੜੇ ਜਾਣ, ਜੇ ਪ੍ਰਸਾਦ ਤੂੰ ਪਾਵੇ ਸਾਚ, ਜਿਸ ਵਾਹਿਗੁਰੂ ਦੀ ਕਿਰਪਾ ਨਾਲ ਤੂੰ ਸੱਚ ਸਰੂਪ ਪਾ ਲੈਣਾ ਹੈ, ਸੱਚ ਨੂੰ ਪਾ ਲਵੇ, ਰੇ ਮਨ ਮੇਰੇ ਤੂੰ ਤਾਸ ਸਿਓ ਰਾਜ, ਉਸ ਵਾਹਿਗੁਰੂ ਨਾਲ ਮੇਰੇ ਮਨ ਜੁੜ ਜਾ। ਇੱਕ ਮਿੰਟ ਰਾਜ ਮਿਣ ਹੁੰਦਾ ਇੱਕ ਮੇਕ ਹੋ ਜਾਣਾ, ਵਖਰੇਵਾਂ ਕੋਈ ਨਹੀਂ, ਰਹਿੜਾ ਜਾਣਾ ਵੀ, ਮਤਲਬ ਫਿਰ ਇੱਕੋ ਗੱਲ ਹੋਣੀ ਵੀ ਲੁਕਾ ਕੋਈ ਨਹੀਂ ਉਸ ਨਾਲ ਕਿਸੇ ਗੱਲ ਦਾ ਵੀ। ਜੇ ਪ੍ਰਸਾਦ ਸਭ ਕੀ ਗਤ ਹੋਏ, ਜਿਸ ਦੀ ਕਿਰਪਾ ਦੇ ਨਾਲ ਸਭ ਜੀਵਾਂ ਦੀ ਕਲਿਆਣ ਹੁੰਦੀ ਹੈ, ਸਭ ਜੀਵਾਂ ਦਾ ਭਲਾ ਹੁੰਦਾ ਹੈ, ਸਭ ਜੀਵਾਂ ਦੀ ਗਤੀ ਹੁੰਦੀ ਜਿਹਦੀ ਕਿਰਪਾ ਨਾਲ, ਨਾਨਕ ਜਾਪ ਜਪੈ ਜਪ ਸੋਏ। ਨਾਨਕ ਜੀ ਕਹਿੰਦੇ ਉਹ ਵਾਹਿਗੁਰੂ ਦਾ ਨਾਮ ਹੀ ਹੈ, ਉਹ ਜਪ ਹੀ ਹੈ, ਉਹ ਜਪਿਆਂ ਹੀ, ਉਹਦਾ ਜਾਪ ਕੀਤਿਆਂ ਹੀ ਗਤ ਹੋਣੀ ਹੈ, ਉਹ ਵਾਹਿਗੁਰੂ ਦਾ ਨਾਮ ਹੈ। ਪਾਤਸ਼ਾਹ ਕਹਿੰਦੇ ਨੇ ਤੂੰ ਉਹ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਜਿਹੜਾ ਹੈ, ਤੂੰ ਉਸ ਨੂੰ ਜਪਣ ਯੋਗ ਪਰਮਾਤਮਾ ਦਾ ਸਿਮਰਨ ਕਰਿਆ ਕਰ। ਕਹਿੰਦੇ ਆਪ ਜਪਾਏ ਜਪੈ ਸੋ ਨਾਉ। ਇੱਥੇ ਬੜੀ ਵੱਡੀ ਬਾਤ ਕਹੀ ਮਹਾਰਾਜ ਨੇ, ਕਹਿੰਦੇ ਮਹਾਰਾਜ ਜਪਣ ਦੀ ਗੱਲ ਕਰੀਏ ਤੇ ਕਿਸੇ ਬੰਦੇ ਦੇ ਆਪਣੇ ਹੱਥ ਵੱਸ ਵੀ ਨਹੀਂ, ਤੂੰ ਜਿਹਨੂੰ ਮੱਤ ਦੇਵੇਂ ਜਪਣ ਦੀ, ਜਿਹਨੂੰ ਪ੍ਰੇਰਨਾ ਦੇਵੇਂ, ਆਪ ਜਪਾਏ ਸੋ ਜਪੈ ਸੋ ਨਾਉ, ਉਹ ਜਪਦਾ ਹੈ, ਉਹੀ ਤੇਰਾ ਨਾਮ ਧਿਆਉਂਦਾ ਹੈ। ਆਪ ਗਾਵਾਏ ਸੋ ਹਰ ਗੁਣ ਗਾਓ, ਜਿਹਨੂੰ ਤੂੰ ਵਾਹਿਗੁਰੂ ਪਰਮਾਤਮਾ ਵਾਹਿਗੁਰੂ ਤੂੰ ਗੁਣ ਗਾਉਣ ਲਾ ਦੇਣਾ, ਉਹ ਗਾਉਂਦਾ, ਤੇਰੀ ਸ਼ੋਭਾ ਗਾ ਰਿਹਾ। ਕਿਸੇ ਤਰੀਕੇ ਨਾਲ ਕਵੀ ਵੀ ਗਾਉਂਦੇ ਰਹੇ ਗੁਰੂ ਦਰਬਾਰਾਂ ਵਿੱਚ, ਬੜੇ ਰਾਗੀ ਢਾਡੀ ਕਵੀ ਦਰਬਾਰ ਲੱਗਦੇ ਸੀ, ਮਹਾਰਾਜ ਦਰਬਾਰ ਵਿੱਚ ਗਾਉਂਦੇ ਸੀ, ਸਿਫਤ ਸਤਿਗੁਰੂ ਦੀ ਗਾਉਂਦੇ ਸੀ।
ਉਹ ਗੁਰੂ ਸਾਹਿਬ ਦੀ ਸਿਫਤ ਗਾ ਕੇ ਪਰਮੇਸ਼ਰ ਦੀ ਅਕਾਲ ਪੁਰਖ ਦੀ ਉਪਮਾ ਸ਼ੋਭਾ ਗਾ ਕੇ ਗੁਰੂ ਸਾਹਿਬ ਕੋਲ ਬਖਸ਼ਿਸ਼ਾਂ ਲੈ ਜਾਂਦੇ ਰਹੇ ਨੇ। ਆਪ ਗਵਾਏ ਸੋ ਹਰ ਗੁਣ ਗਾਓ, ਪ੍ਰਭ ਕਿਰਪਾ ਤੇ ਹੋਏ ਪ੍ਰਗਾਸ। ਮਹਾਰਾਜ, ਆਪ ਜੀ ਦੀ ਮਿਹਰ ਸਦਕਾ, ਪਰਮਾਤਮਾ ਦੀ ਕਿਰਪਾ ਸਦਕਾ ਹੀ ਜਗਿਆਸੂ ਦੇ ਅੰਦਰ ਗਿਆਨ ਦਾ ਪ੍ਰਕਾਸ਼ ਹੁੰਦਾ ਹੈ। ਉਸ ਜਗਿਆਸੂ ਜਿਹੜਾ ਗੁਰੂ ਅੱਗੇ ਜੋਦੜੀ ਕਰਦਾ, ਮਿੰਨਤ ਕਰਦਾ, ਬੇਨਤੀ ਕਰ ਰਿਹਾ, ਪ੍ਰਭੂ ਦਇਆ ਤੇ ਕਮਲ ਬੇਗਾਸ, ਪਰਮਾਤਮਾ ਦੀ ਰਹਿਮਤ ਨਾਲ ਹਿਰਦੇ ਰੂਪੀ ਕਮਲ ਵਿੱਚ ਖਿੜਾ ਪੈਦਾ। ਇੱਕ ਵੇਖੋ ਆਪਾਂ ਜੇ ਇਸ ਉਦਾਹਰਨ ਮਹਾਰਾਜ ਨੇ ਬਖਸ਼ੀ ਹੈ, ਕੋਈ ਕੰਮ ਕੋਈ ਫੁੱਲ ਹੈ ਨਾ, ਉਹਨੂੰ ਪਾਣੀ ਨਾ ਪਵੇ, ਉਹਦੀ ਜ਼ਮੀਨ ਸੁੱਕ ਜਾਏ ਨਾ, ਅਤੇ ਉਹ ਫੁੱਲ ਵੀ ਮੁਰਝਾ ਜਾਂਦਾ। ਮਹਾਰਾਜ ਕਹਿੰਦੇ ਹਿਰਦਾ ਵੀ ਇੱਕ ਕਮਲ ਦੇ ਫੁੱਲ ਵਰਗਾ, ਇਹਨੂੰ ਰੱਬ ਦੇ ਨਾਮ ਦਾ ਪਾਣੀ ਮਿਲੇਗਾ ਅਤੇ ਖਿੜਾ ਵਿੱਚ ਰਹੇਗਾ, ਜਿਵੇਂ ਜਿਵੇਂ ਇਹ ਤੋਂ ਟੁੱਟਦਾ ਜਾਏਗਾ ਇਹ ਸੁੱਕਦਾ ਮੁਰਝਾ ਜਾਏਗਾ, ਹਿਰਦਾ ਮੁਰਝਾ ਜਾਂਦਾ ਹੈ। ਪ੍ਰਭੂ ਦਇਆ ਅਤੇ ਪਰਮਾਤਮਾ ਦੀ ਦਇਆ ਦੇ ਨਾਲ ਕਮਲ ਹਿਰਦਾ ਵਿਗਾਸ ਮਨ ਖਿੜਾ ਵਿੱਚ ਆਉਂਦਾ। ਪ੍ਰਭ ਸੋ ਪ੍ਰਸੰਨ ਬਸੈ ਮਨ ਸੋਏ। ਪਰਮਾਤਮਾ ਜੀਵਾਂ ਉੱਤੇ ਜਦੋਂ ਬੜਾ ਖੁਸ਼ ਹੁੰਦਾ ਤਦੋਂ ਹੀ ਉਹ ਇਸ ਜੀਵ ਦੇ ਹਿਰਦੇ ਵਿੱਚ ਆ ਕੇ ਵੱਸਦਾ। ਪ੍ਰਭ ਸੋ ਪ੍ਰਸੰਨ ਬਸੈ ਮਨ ਸੋਏ, ਜਦੋਂ ਉਹ ਆਪ ਬੜਾ ਖੁਸ਼ ਹੁੰਦਾ, ਜਦੋਂ ਉਹਨੂੰ ਜੀਵ ਚੰਗਾ ਲੱਗਦਾ, ਜਦੋਂ ਤੋਂ ਤਰੁੱਠ ਪੈਂਦਾ। ਇੱਕ ਵਚਨ ਤੁਸੀਂ ਪੜ੍ਹ ਦਿਓ, ਧਰਨ ਸੁਵੰਨੀ ਖੜ ਰਤਨ ਜੜਾਵੀ, ਹਰ ਪ੍ਰੇਮ ਪੁਰਖ ਮਨ ਵੁੱਠਾ, ਸਭੇ ਕਾਜ ਸੁਹੇਲੜੇ ਥੀਏ, ਗੁਰ ਨਾਨਕ ਸਤਿਗੁਰ ਤੁੱਠਾ। ਜਿਹਦੇ ਉੱਪਰ ਮਾਲਕ ਤੂੰ ਤਰੁੱਠ ਪਵੇਂ, ਖੁਸ਼ ਹੋ ਜਾਏ ਸਤਿਗੁਰ ਸੱਚੇ ਪਾਤਸ਼ਾਹ, ਤੂੰ ਕਿਰਪਾ ਕਰ ਦਿੰਦਾ, ਫਿਰ ਪ੍ਰਭੂ ਦਇਆ ਅਤੇ ਮਤ ਉੱਤਮ ਹੋਏ। ਵਾਹਿਗੁਰੂ ਤੇਰੀ ਰਹਿਮਤ ਨਾਲ ਉਹਦੀ ਮਤ ਬੜੀ ਉੱਚੀ ਹੋ ਜਾਂਦੀ, ਉਹ ਸਿਆਣੀ ਮਾਤੜ ਹੋ ਜਾਂਦਾ। ਵਿਵੇਕ ਬੁੱਧ ਸਤਿਗੁਰ ਤੇ ਬਾਈ, ਵਿਵੇਕ ਮੁੱਤ ਉਹ ਫਿਰ ਜਾ ਸਤਿਗੁਰ ਕੀ ਜਿਸ ਨੂੰ ਮਤ ਆਵੈ, ਸੋ ਸਤਿਗੁਰ ਮਾਹੇ ਸਮਾਨਾ। ਸਤਿਗੁਰ ਕੀ ਜਿਸ ਨੂੰ ਮਤ ਆਵੈ, ਗੁਰੂ ਵਾਲੀ ਜਿਹਨੂੰ ਮਤ ਆ ਜਾਏ ਉਹ ਕਿਹੋ ਜਿਹਾ ਹੁੰਦਾ, ਕਹਿੰਦੇ ਸਤਿਗੁਰ ਮਾਹੇ ਸਮਾਨਾ। ਇਹ ਬਾਣੀ ਜੋ ਜੀਉ ਜਾਣਦ ਅੰਤਰ ਰਵੇ ਹਰ ਨਾਮਾ, ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕਲਾਲੀ। ਪ੍ਰਭੂ ਦਇਆ ਤੇ ਮਤ ਉੱਤਮ ਹੋਏ, ਸਰਬ ਨਿਧਾਨ ਪ੍ਰਭੂ ਤੇਰੀ ਮਾਇਆ, ਨਿਧਾਨ ਮੈਨੇ ਖਜ਼ਾਨੇ, ਮਾਇਆ ਮੈਨੇ ਬਖਸ਼ਿਸ਼। ਤੇਰੀ ਬਖਸ਼ਿਸ਼ ਵਿੱਚ ਮਿਹਰ ਦੀ ਨਜ਼ਰ 'ਚ ਅੰਦਰ ਸਾਰੇ ਖਜ਼ਾਨੇ ਨੇ, ਆਪੋ ਕਸ਼ੂ ਨਾ ਕਿਨਹੂੰ ਲਿਆ। ਆਪਣੇ ਤਾਕਤ ਤੇ, ਆਪਣੀ ਬਲਬੂਤੇ ਦੀ ਤਾਕਤ ਤੇ ਕੋਈ ਵੀ ਜੀਵ ਕੁਛ ਨਹੀਂ ਪ੍ਰਾਪਤ ਕਰ ਸਕਦਾ। ਆਪਣ ਲਈਆ ਜੇ ਮਿਲੇ ਵਿਛੜ ਕਿਉਂ ਰੋਵਨ, ਜੇ ਆਪਣੀ ਤਾਕਤ ਨਾਲ ਅਸੀਂ ਰੱਬ ਨੂੰ ਮਿਲ ਪੈਂਦੇ ਤਾਂ ਫਿਰ ਵਿਛੜ ਕੇ ਰੋਂਦੇ ਕਿਉਂ ਆ। ਮਾਲਕ ਕਹਿੰਦੇ ਨਹੀਂ, ਮਾਲਕ ਹੀ ਜਦੋਂ ਬਖਸ਼ਿਸ਼ ਕਰਦਾ ਆ ਹਰ ਜੀਵ ਉੱਤੇ ਤਾਂ ਉਹਦਾ ਜੀਵਨ ਬਦਲਦਾ ਆ। ਜਿੱਤ ਜਿੱਤ ਲਾਵੋ ਤਿੱਤ ਤਿੱਤ ਲੱਗੇ ਹਰ ਨਾਥ, ਜਿੱਤ ਜਿੱਤ ਲਾਵੋ ਤਿੱਤ ਲੱਗੇ ਹਰ ਨਾਥ। ਵਾਹਿਗੁਰੂ ਤੂੰ ਜਿੱਧਰ ਜਿੱਧਰ ਸਾਨੂੰ ਲਾਉਣਾ ਹੈ, ਕਾਠ ਕੀ ਪੁੱਤਰੀ ਕਹਾਂ ਕਰੇ ਬਪਰੀ, ਖਿਲਾਵਣ ਹਾਰੋ ਜਾਣੈ। ਵੀ ਸਤਿਗੁਰੂ ਤੋਂ ਜਿੱਧਰ ਸਾਨੂੰ ਪ੍ਰੇਰਨਾ ਦੇਣਾ ਅਸੀਂ ਉੱਧਰ ਲੱਗ ਜਾਂਦੇ ਹਾਂ, ਉੱਧਰ ਉੱਧਰ ਜੀਵ ਲਾਉਂਦੇ ਲੱਗਦੇ ਨੇ, ਤੁਰਦੇ ਨੇ। ਨਾਨਕ ਇਨ ਕਹਿ ਕਸ਼ੂ ਨਾ ਆਥ, ਜੀਵਾਂ ਵਿਚਾਰਿਆਂ ਦੇ ਆਪਣੇ ਹੱਥ ਵਿੱਚ ਵੀ ਕੁਝ ਨਹੀਂ ਹੈ। ਪ੍ਰਮਾਤਮਾ ਸੱਚੇ ਪਾਤਸ਼ਾਹ ਨੇ ਜ਼ਿਕਰ ਕੀਤਾ, ਪ੍ਰਭ ਡੋਰੀ ਹੱਥ ਤੁਮਾਰੇ। ਮਹਾਰਾਜ, ਸਾਰੇ ਜੀਵਾਂ ਦੀ ਡੋਰੀ ਤਾਂ ਤੇਰੇ ਹੱਥ ਵਿੱਚ ਹੈ, ਤੂੰ ਜਿਹਨੂੰ ਕਿਸੇ ਨੂੰ ਖਿੱਚ ਲੈਂਦਾ, ਤੋਰ ਦਿੰਦਾ, ਕਿਸੇ ਨੂੰ ਰੋਕ ਖਿੱਚਣਾ ਛੱਡ ਦੇਣਾ, ਉੱਥੇ ਸੰਸਾਰ 'ਤੇ ਉੱਥੇ ਰੁਕ ਜਾਂਦਾ, ਉਹ ਗਾਂ ਵਾਧਾ ਨਹੀਂ। ਭਾਵ ਕਿ ਵਾਹਿਗੁਰੂ ਸਭ ਜੀਵ ਆਪੋ ਆਪਣੇ ਜੇ ਜੀਵ ਕਿਤੇ ਕੋਈ ਕਰਮ ਕਰਦੇ ਪਏ ਨੇ, ਸਭ ਤੇਰੇ ਹੁਕਮ ਦੇ ਬੱਝੇ ਹੋਏ ਹਨ। ਜਿਉਂ ਜਿਉਂ ਤੇਰਾ ਹੁਕਮ ਤਿਵੇਂ ਤਿਉਂ ਹੋਵਣਾ, ਜੈ ਜੈ ਰੱਖੇ ਆਪ ਤੈਂ ਜਾਏ ਖੜੋਵਣਾ। ਤੂੰ ਜਿੱਥੇ ਰੱਖੇਗਾ ਉੱਥੇ ਜੀਵ ਆਪਣੇ ਆਪ ਆ ਜਾਣਾ। ਮੰਨ ਲਓ ਕਿਸੇ ਤੋਂ ਦਾਣਾ ਪਾਣੀ ਲਿਖ ਦਿੱਤਾ ਵਿਦੇਸ਼ ਦਾ, ਉਹਦਾ ਤੂੰ ਪ੍ਰਬੰਧ ਆਪਣੇ ਆਪ ਹੋਣ ਲੱਗ ਪੈਣਾ, ਸਾਰਾ ਸਿਸਟਮ ਆਪਣਾ ਸੈੱਟ ਹੋਣਾ। ਕਿਉਂਕਿ ਜਦੋਂ ਖਾਣਾ ਉਹਨੇ ਉੱਥੇ ਲਿਖ ਦਿੱਤਾ ਹੋਇਆ, ਅਤੇ ਫਿਰ ਹੁਣ ਉਹਨੇ ਆਪਣਾ ਉੱਥੇ ਪਹੁੰਚਣਾ ਆ। ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ ਜਾਂ ਕਿਹਾ, ਨੱਕ ਨੱਥ ਖਸਮ ਹੱਥ। ਸਾਡੇ ਜੀਵਾਂ ਨੂੰ ਵਾਹਿਗੁਰੂ ਨੂੰ ਹੁਕਮ ਦੀ ਨੱਥ ਪਾਈ ਹੈ, ਜਿੱਧਰ ਖਿੱਚਦਾ ਉੱਧਰ ਤੁਰ ਪੈਂਦੇ। ਨੱਕ ਨੱਥ ਖਸਮ ਹੱਥ, ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਇਹ ਵਾਹਿਗੁਰੂ ਦੀ ਖੇਡ ਹੈ, ਉਹ ਜਿਵੇਂ ਜਿਵੇਂ ਤੋਰਦਾ ਉਵੇਂ ਉਵੇਂ ਜੀਵ ਲੱਗਦੇ। ਅਗਲੀ ਵਿਚਾਰ ਕੱਲ੍ਹ ਨੂੰ ਭੁੱਲਾਂ ਦੀ ਖਿਮਾ ਬਲਾਓ। ਫਤਿਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।